ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਨਵਾਂ ਪ੍ਰੋਡਕਟ ਲੈ ਕੇ ਆਏ ਹਾਂ, CB ਰੇਡੀਓ ਪ੍ਰੈਜ਼ੀਡੈਂਟ ਦਾ ਬਿਲ 2। ਤੇ ਇਹ ਬਾਕਸ ਤੇ ਬਣਿਆ ਜਿੱਦਾਂ ਦਾ ਕੁਝ ਦਿਖਦਾ। ਆਪਾਂ ਇਹਦੀ ਅਨਬਾਕਸਿੰਗ ਕਰਦੇ ਹਾਂ। ਇਹਦੇ ਨਾਲ ਇੱਕ ਹੈਂਡ ਹੈਲਡ ਮਾਈਕ ਵੀ ਆਉਂਦਾ। ਚਲੋ ਕਰਦੇ ਹਾਂ ਇਹਦੀ ਅਨਬਾਕਸਿੰਗ। वारंटी कार्ड वगैरह ये सर्टिफिकेट वगैरह होंदा है गवर्नमेंट वालों इशू होंदा जिहड़ा भी ये लाइसेंस फ्री है, कोई चलान नहीं है। कुछ स्टिकर्स प्रेसिडेंट दी, यूजर मैनुअल पढ़ांगे इहनूं, देखांगे की है। बाकी फिर वीडियो पावांगे सारे फीचर्स ते की इहदे च है ऑप्शनस अवेलेबल। लो जी, ये बहुत कॉम्पैक्ट जहा साइज़ है, छोटा जहा साइज़ है। यूजुअली CB रेडियो बहुत वड्डे होंदे आ। नवीं थार विच किते कुछ जगह है नहीं माउंट करने लई। बाकी इत्थे देख रहे हैं ये 2 पॉइंट्स के उत्ते जो माउंट ब्रैकेट बना के ਉਹਦੇ ਉੱਤੇ माउंट करांगे। ये रिमूवेबल हुंदा आ, तुसीं किते मतलब यूज़ करना तां इहनूं माउंट कर लो ਇਹਦੀ ਆ ब्रैकेट ते, नहीं तो तुसीं आ क्लिप ਜਿਹੜੇ ਆ क्लिप ने आ वाले क्लिप्स ਤੋਂ ਇਹਨੂੰ रिमूव कर सकते हो CB रेडियो ਨੂੰ। ਆ ਹੈਗਾ ਜੀ ਇਹਦਾ हैंडहेल्ड माइक। प्रेसिडेंट पुश टू टॉक बटन ते फ्रीक्वेंसीज ਨੂੰ ਨੈਵੀਗੇਟ ਕਰਨ ਲਈ। ਤੇ ਨਾਲ ਕੁਛ ਇੱਕ ਮਾਊਂਟ ਬ੍ਰੈਕਟ ਐਕਸਟਰਾ ਤੇ ਫਿਊਜ਼, ਕੁਛ ਸਕਰੂਜ਼। ਸੋ ਦੈਟਸ ਇਟ। ਤੇ ਇਹਨੂੰ ਕਰਾਂਗੇ ਅੱਜ ਆਪਾਂ ਇੰਸਟਾਲ, ਤੇ ਫਿਰ ਤੁਹਾਨੂੰ ਦੱਸਾਂਗੇ ਵੀ ਇਹਦੇ 'ਚ ਹੋਰ ਕੀ ਫੀਚਰ ਹੈ। ਬਹੁਤ ਕੰਪੈਕਟ ਜਿਹਾ ਸਾਈਜ਼ ਹੈ। ਇੱਕ ਪ੍ਰੈਜ਼ੀਡੈਂਟ ਦਾ ਐਂਟੀਨਾ ਵੀ ਕੀਤਾ ਇੰਸਟਾਲ, ਤੇ ਉਹਦਾ ਮਾਡਲ ਹੈਗਾ MLA 145। ਬਾਕੀ ਇਹਦੀ ਵਾਇਰਿੰਗ ਵਗੈਰਾ ਜੇ ਉਹਦੀ ਵੀਡੀਓ ਤੁਸੀਂ ਚਾਹੁੰਦੇ ਹੋ ਕਿ ਬਣਾਈਏ ਤਾਂ ਉਹਦੀ ਵੀ ਬਣਾ ਸਕਦੇ ਹਾਂ ਵੀਡੀਓ। ਚਲੋ ਠੀਕ ਹੈ ਜੀ, ਮਾਊਂਟ ਕਰੀਏ ਇਹਨੂੰ ਤੇ ਫਿਰ ਤੁਹਾਨੂੰ ਅਪਡੇਟ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੋ ਕੁਐਰੀਜ਼ ਹੁੰਦੀਆਂ ਨੇ ਉਹ ਕਮੈਂਟ ਸੈਕਸ਼ਨ 'ਚ ਪੁੱਟ ਕਰਿਆ ਕਰੋ। ਕੁਛ ਸਾਡੇ ਕੋਲੋਂ ਗਲਤੀਆਂ ਜੇ ਹੁੰਦੀਆਂ ਨੇ ਤਾਂ ਉਹ ਵੀ ਦੱਸਿਆ ਕਰੋ ਕਿਵੇਂ ਹੋਰ ਵਧੀਆ ਕਰ ਸਕਦੇ ਹੋ। ਸਬਸਕ੍ਰਾਈਬ ਜ਼ਰੂਰ ਕਰੋ, ਨੀਡ ਯੋਰ ਸਪੋਰਟ। ਓਕੇ, ਥੈਂਕ ਯੂ।